सब्सक्राइब बटन ते क्लिक करो ते बैल आइकन ते क्लिक करना ना भूलो ट्रू मैन दी खबरां सब तो पहला देखने लई गल करते करते गल उन्होंने फिर ये गल की देखो पंजाब च लॉ एंड ऑर्डर की हालत कितनी चरमरा गई है कितना पंजाब च जुलूस निकल गया आए दिन फरौतियां रेप मर्डर और लुट्टा खोहां बैंकां दियां एटीएम्स बुजुर्ग बेचारे सड़कां ते जा नहीं सकते क्योंकि लुटेरे उन्होंने पैंदे है चाहे वह डॉक्टर होवे चाहे बेचारा नर्स होवे चाहे कोई ओल्ड मैन होवे कोई नहीं जा सकता असीं इह मुद्दा विधानसभा च डिस्कस करना चाहुंदे सी जीरो आवर च ते अधिकारियों नूं पुछो कहिंदे जी वड्डे असीं तां गैंगां दी गल करदे फिर असीं क्या गैंगां दी गल कर लैंदे गैंग पहलां ही 100 आ लगभग पंजाब च जिन्हां ते कंट्रोल नहीं कर सकी कांग्रेस सरकार और उल्ट कांग्रेस दे MLA पंजाब तो बाहरों कुशलदीप ढिल्लों MLA फरीदकोट पंजाब तो बाहरले नामी बड़े खतरनाक जिहड़े गैंगस्टर आ राजा भैया जिन्हां दे उत्ते पोटा दे केस जिन्हां दे उत्ते मर्डर दे रेप दे फरौतियां दे बड़े संगीन अपराध दे जिहड़े केस दर्ज और उन्हां नूं अपना दोस्त बना के सद्या ओहदी सेवा कीती और होर बड़ी सीरीयस गल आ पंजाब वास्ते और उन्हां दी मीटिंग इत्थे दे गैंगस्टरां नाल कराई गई और ये भी पता लग्या कि फरीदकोट ते फिरोजपुर जेल दे पिछे जे CCTV कैमरे बंद कीते गए ये तां कहिंदे आ वी नुक्स पै गया पर किते वो CCTV कैमरे बंद करा के UP दे ते पंजाब दे गैंगस्टरां दा अलायंस तां नहीं MLA कराउणा चाहुंदे इस ओपोजिशन नूं डराउणा तां नहीं चाहुंदे क्योंकि 17 अकाली दल दे पहला लीडर ते वर्कर मारे जा चुके इस सरकार विच हजारां बंदे जख्मी होए आ सैकड़े झूठे परचे दर्ज कीते इन्हां ने साडे उत्ते ते मैनूं लगदा वी इह कारपोरेशन चोड़ां नूं ध्यान च रखदे होए इह ओपोजिशन नूं डराउण लई इह वड्डे वड्डे गुंडे जिहड़े आ गैंग जिहड़े UP तों मंगा के ਇਹ ਇੱਥੇ ਉਹਨਾਂ ਦਾ ਰਾਜ ਸਥਾਪਿਤ ਕਰਨਾ ਚਾਹੁੰਦੇ ਆ ਔਰ ਇਹਦੀ ਜਾਂਚ ਅਸੀਂ ਮੰਗ ਰਹੇ ਹਾਂ ਇਹਦੀ ਜਾਂਚ CBI ਕੋ ਕਰਾਓ ਇਹਦੀ ਜਾਂਚ ਕਰਾਓ ਤਾਂ ਕਿ ਕਿਉਂਕਿ ਪੰਜਾਬ ਇੱਕ ਬੜਾ ਖੁਸ਼ਹਾਲ ਅਤੇ ਪੰਜਾਬ ਗੁਰੂਆਂ ਦੀ ਧਰਤੀ ਹੈ ਇੱਥੇ ਰਾਜਾ ਭਈਆ ਦੇ ਗੈਂਗ ਦੀ ਕੋਈ ਲੋੜ ਨਹੀਂ ਉਹਦੇ ਵਾਸਤੇ ਕੋਈ ਜਗ੍ਹਾ ਨਹੀਂ ਅਤੇ ਜਿਹੜੇ ਕਾਂਗਰਸੀ MLA ਉਹਨਾਂ ਨੂੰ ਸੱਦ ਰਹੇ ਆ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਦੇਖੋ DGP ਇੰਟੈਲੀਜੈਂਸ ਖੁਦ ਮੰਨਦੇ ਆ ਅਖਬਾਰ 'ਚ ਇਸ ਟ੍ਰਿਬਿਊਨ 'ਚ ਉਹ ਖੁਦ ਮੰਨਦੇ ਆ ਕਿ UP ਬਿਹਾਰ 'ਚੋਂ ਖਤਰਨਾਕ ਹਥਿਆਰ ਜਿਹੜੇ ਆ ਰਹੇ ਆ ਔਰ ਉਹ ਇੱਥੇ ਦੇ ਗੈਂਗਸਟਰ ਵਰਤਦੇ ਆ ਹਥਿਆਰਾਂ ਤੋਂ ਗੱਲ ਅੱਗੇ ਵੱਧ ਰਹੀ ਹੈ ਹੁਣ ਤਾਂ ਗੁੰਡੇ ਵੀ ਬਾਹਰੋਂ ਆ ਰਹੇ ਆ ਇੱਥੇ ਦੇ MLA ਕਾਂਗਰਸ ਦੇ ਉਹਨਾਂ ਨੂੰ ਬੁਲਾ ਰਹੇ ਆ ਇਹ ਭਾਈ ਬੜਾ ਸੰਗੀਨ ਬੜਾ ਸੀਰੀਅਸ ਬੜਾ ਗੰਭੀਰ ਮੁੱਦਾ ਪੰਜਾਬ ਦੇ ਹਾਲਾਤ ਜਿਹੜੇ ਪਹਿਲਾਂ ਹੀ ਬੜੇ ਖਰਾਬ ਹੈ ਇਸ ਕਾਂਗਰਸ ਦੀ ਸਰਕਾਰ 'ਚ ਅਤੇ ਉੱਤੋਂ ਇੱਦਾਂ ਦੇ ਗੁੰਡਿਆਂ ਨੂੰ ਕਾਂਗਰਸ ਬੁਲਾ ਰਹੀ ਹੈ ਇਹ ਬਹੁਤ ਤੈਨੂੰ ਜਿਹੜੀ ਤੁਸੀਂ ਗੱਲ ਕੀਤੀ ਫਰੀਦਕੋਟ ਜੇਲ੍ਹ ਦੇ ਵਿੱਚ ਮੀਟਿੰਗ ਹੋਈ ਹੈ ਤੁਹਾਨੂੰ ਕੋਈ ਜਾਣਕਾਰੀ ਹੈਗੀ ਜਾਂ ਤੁਹਾਨੂੰ ਸਿਰਫ ਡਾਊਟ ਹੈਗਾ ਤੁਸੀਂ ਇਹ ਕਰੋ ਪੁੱਛੋ ਪਿਛਲੇ ਦਿਨਾਂ 'ਚ ਫਿਰੋਜ਼ਪੁਰ ਜੇਲ੍ਹ ਦੇ CCTV ਕੈਮਰੇ ਬੰਦ ਹੋਏ ਔਰ ਇਹਨਾਂ ਦੇ ਘਰ ਵਿੱਚ ਲੰਬੀ ਚੌੜੀ ਮੀਟਿੰਗ ਹੋਈ ਆ ਕੁਸ਼ਲਦੀਪ ਢਿੱਲੋਂ ਦੇ ਘਰ 'ਚ ਲੰਬੀ ਆਪ ਮੰਨਿਆ ਉਹਨਾਂ ਨੇ ਲੰਬੀ ਚੌੜੀ ਮੀਟਿੰਗ ਹੋਈ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਘਰ 'ਚ ਆਣ ਕੇ ਰਾਜਾ ਭਈਆ ਨੂੰ ਮਿਲੇ ਆ ਉਹ ਗੈਂਗਸਟਰ ਸੀ ਉਹ ਕਿਹੜੇ ਅਧਿਕਾਰੀ ਸੀ ਕੌਣ ਸੀ ਇਹਦੀ ਜਾਂਚ ਸਰਕਾਰ ਕਰਾਵੇ ਔਰ ਲੋਕਾਂ ਦੇ ਸਾਹਮਣੇ ਰੱਖਿਓ ਜਾਂਚ ਬੜਾ ਸੀਰੀਅਸ ਮੁੱਦਾ ਹੈ ਔਰ ਇੱਥੇ ਵਿਧਾਨ ਸਭਾ 'ਚ ਤਾਂ ਸਾਨੂੰ ਕੋਈ ਗੱਲ ਕਰਨ ਦਾ ਮੌਕਾ ਨਹੀਂ ਦਿੰਦੇ ਇਹਨਾਂ ਦੇ ਮਨਿਸਟਰ ਜਿਹੜੇ ਉਹ ਬੋਲ ਸਕਦੇ ਆ ਓਪੋਜੀਸ਼ਨ ਦੇ ਮੈਂਬਰ ਅਕਾਲੀ ਦਲ ਨੂੰ ਤਾਂ ਬੋਲਣ ਨਹੀਂ ਦਿੰਦੇ ਸਾਰੇ ਅਕਾਲੀ ਵਿਧਾਇਕ ਕਹਿ ਰਹੇ ਨੇ ਕਿ ਫਰੀਦਕੋਟ ਜੇਲ੍ਹ ਦੇ ਵਿੱਚ ਕਿੱਕੀ ਢਿੱਲੋਂ ਨੇ ਮੀਟਿੰਗ ਕਰਵਾਈ ਹੈ ਰਾਜਾ ਭਈਆ ਦੀ ਅਤੇ ਪੰਜਾਬ ਦੇ ਗੈਂਗਸਟਰ ਦੀ ਉਹਦੀ ਇਨਕੁਆਇਰੀ ਕਰਾਉਣੀ ਚਾਹੀਦੀ ਹੈ CCTV ਕੈਮਰੇ ਕੁਝ ਪਿਛਲੇ ਦਿਨਾਂ ਦੇ ਵਿੱਚ ਬੰਦ ਹੋਏ ਸੀਗੇ ਔਰ ਤੁਸੀਂ ਜਿਹੜੇ ਨਾਮੀ ਗੁੰਡੇ ਹੈਗੇ ਨੇ ਉਹਨਾਂ ਨੂੰ ਤੁਹਾਡੇ MLA ਜਿਹੜੇ ਨੇ ਪਨਾਹ ਦੇ ਰਹੇ ਨੇ ਔਰ ਪੰਜਾਬ ਦੇ ਗੈਂਗਸਟਰ ਦੇ ਨਾਲ ਮੀਟਿੰਗ ਕਰਾ ਰਹੇ ਨੇ ਰਾਜਾ ਭਈਆ ਜਿਹੜਾ ਕਿ UP ਦਾ BJP ਦਾ ਐਸੋਸੀਏਟ MLA ਹੈ ਔਰ ਉਹ ਉੱਥੇ BJP ਵਾਲਿਆਂ ਨੇ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਦਾ ਗੈਸਟ ਵਜੋਂ ਉਹਨਾਂ ਨੂੰ ਇੰਟਰੋਡਿਊਸ ਕਰਵਾਇਆ ਹੈ ਰਾਜਾ ਭਈਆ ਸਭ ਤੋਂ ਪਹਿਲੇ ਪ੍ਰਕਾਸ਼ ਸਿੰਘ ਬਾਦਲ ਦੇ ਫਾਰਮ ਹਾਊਸ ਦੇ ਵਿੱਚ ਉਹ ਘੋੜੇ ਵੇਖਣ ਵਾਸਤੇ ਗਿਆ ਉਹਦੇ ਬਾਅਦ ਸੁਖਬੀਰ ਸਿੰਘ ਬਾਦਲ ਨੇ ਚਾਹ 'ਤੇ ਬੁਲਾਇਆ ਔਰ ਉਹਦੇ ਬਾਅਦ ਰਾਤ ਸਟੇ ਬਿਕਰਮ ਮਜੀਠੀਏ ਦੀ ਕੋਠੀ ਦੇ ਵਿੱਚ ਰਾਤ ਸਟੇ ਉਹਨੇ ਕੀਤਾ ਔਰ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਜਿਹੜੇ ਲੋਕ ਡਰੱਗ ਨੂੰ ਬੜਾਵਾ ਦੇਣ ਵਾਲੇ ਜਿਹੜੇ ਲੋਕ ਗੈਂਗਸਟਰ ਨੂੰ ਬੜਾਵਾ ਦੇਣ ਵਾਲੇ ਔਰ ਉਹਨਾਂ ਦੇ ਹੁੰਦਿਆਂ ਹੀ ਇਹ ਭੁੱਲ ਜਾਣ ਕਿ DGP ਸਾਹਿਬ ਨੇ 58 ਗੈਂਗ ਦਾ ਜਿਹੜਾ ਜ਼ਿਕਰ ਕੀਤਾ ਸੀ ਉਹ ਇਸੇ ਲਈ ਕੀਤਾ ਸੀ ਕਿ ਗੈਂਗਸਟਰ ਨੂੰ ਬੜਾਵਾ ਜਿਹੜਾ ਹੈ
ਉਹ ਅਕਾਲੀ ਦਲ ਦੀ ਦੇਣ ਹੈ। ਅਕਾਲੀ ਦਲ ਦੀ ਸ਼ਰਮ ਦੇ ਵਿੱਚ ਇਹ ਸਾਰੇ ਗੈਂਗਸਟਰ ਪਲ ਰਹੇ ਔਰ ਅਕਾਲੀ ਦਲ ਨੇ ਇਹਨਾਂ ਨੂੰ ਸ਼ਹਿ ਦਿੱਤੀ ਹੈ। ਰਾਜਾ ਭਈਆ ਦਾ ਕਾਂਗਰਸ ਪਾਰਟੀ ਨਾਲ ਸੰਬੰਧ ਨਹੀਂ ਬਲਕਿ ਰਾਜਾ ਭਈਆ ਦਾ ਸੰਬੰਧ ਬੀਜੇਪੀ ਦਾ ਇੱਕ ਐਸੋਸੀਏਟ MLA ਹੈ ਯੂਪੀ ਤੋਂ ਔਰ ਰਾਜਾ ਭਈਆ ਇਹ ਜਿਹੜਾ ਗੈਸਟ ਹੈ ਇਹ ਪ੍ਰਾਹੁਣਾ ਇਹ ਬਾਦਲਾਂ ਦਾ ਪ੍ਰਾਹੁਣਾ ਇੱਥੇ ਆਇਆ ਔਰ ਬਿਕਰਮ ਮਜੀਠੀਏ ਦੇ ਘਰ ਦੇ ਵਿੱਚ ਠਹਿਰਿਆ। ਇਹਦਾ ਜਵਾਬ ਬਿਕਰਮ ਮਜੀਠੀਏ ਨੂੰ ਖੁਦ ਦੇਣਾ ਚਾਹੀਦਾ ਔਰ ਬਿਕਰਮ ਮਜੀਠੀਏ ਦੇ ਖਿਲਾਫ਼ ਗੈਂਗਸਟਰਾਂ ਨੂੰ ਪਨਾਹ ਦੇਣ ਦੀ ਵੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਅਸੀਂ ਸਾਰਿਆਂ ਨੇ ਇਹ ਇੰਟੈਲੀਜੈਂਸ ਨੂੰ ਔਰ ਪੁਲਿਸ ਨੂੰ ਇਸ ਗੱਲ ਵਾਸਤੇ ਬੇਨਤੀ ਕੀਤੀ ਹੈ ਔਰ ਏਜੰਸੀਆਂ ਨੂੰ ਵੀ ਕਿਹਾ ਕਿ ਇਹਨਾਂ ਦੇ ਲਿੰਕ ਦੀ ਜਾਂਚ ਕਰਨ ਇੱਥੇ ਇਹ ਕਿਉਂਕਿ ED ਦੇ ਵਿੱਚ ਆਲਰੇਡੀ ਜਾਂਚ ਹੋ ਰਹੀ ਹੈ। ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਬਿਕਰਮ ਮਜੀਠੀਆ ਦੇ ਕੇਸ ਦੇ ਵਿੱਚ ਕੱਲ੍ਹ ਹਾਈਕੋਰਟ ਨੇ ਬੜਾ ਸਿੱਧਾ ਖੁਲਾਸਾ ਕਰ ਦਿੱਤਾ। ਹਾਈਕੋਰਟ ਨੇ ਕਿਹਾ ਕਿ ED ਔਰ STF ਇਹ ਬਿਲਕੁਲ ਇਸ ਕੇਸ ਦੀ ਜਾਂਚ ਕਰ ਸਕਦੀ ਹੈ, ਕਾਰਵਾਈ ਕਰ ਸਕਦੀ ਹੈ ਔਰ ਹਾਈਕੋਰਟ ਨੇ ਇਹ ਵੀ ਕਿਹਾ ਕਿ ਹਾਈਕੋਰਟ ਨੇ ਕਿਤੇ ਵੀ ਕਲੀਨ ਚਿੱਟ ਬਿਕਰਮ ਮਜੀਠੀਏ ਨੂੰ ਨਹੀਂ ਦਿੱਤੀ ਔਰ ਹਾਈਕੋਰਟ ਨੇ ਇਹ ਵੀ ਕਿਹਾ ਕਿ ਇਹਦੀ ਪੜਤਾਲ ਦੁਬਾਰਾ ਤੋਂ ਹੋਵੇ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ। ਜਿਹੜੇ ਲੋਕ ਇਸ ਧੰਦੇ ਦੇ ਵਿੱਚ ਸ਼ਾਮਿਲ ਹੈ ਮੈਨੂੰ ਲੱਗਦਾ ਹੈ ਕਿ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ। ਕਿਸ ਤਰ੍ਹਾਂ ਮੀਡੀਆ ਦੇ ਸਾਹਮਣੇ ਕਿੱਦਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਫੇਸ ਕਰਨ ਵਾਸਤੇ ਆਏ ਹੈ ਔਰ ਕਿੱਡਾ ਵੱਡਾ ਝੂਠ ਬੋਲ ਰਿਹਾ ਹੈ। ਇਸ ਗੱਲ ਵਾਸਤੇ ਅਕਾਲੀ ਦਲ ਦੇ ਪ੍ਰਕਾਸ਼ ਸਿੰਘ ਬਾਦਲ ਜੀ ਹੌਸ ਦੇ ਵਿੱਚ ਮਾਫ਼ੀ ਮੰਗਣ। ਕਿੱਕੀ ਢਿੱਲੋਂ ਦੀ ਫੋਟੋ ਜਾਰੀ ਕੀਤੀ ਹੈ ਜਿਹਦੇ ਵਿੱਚ ਉਹ ਸੋਸ਼ਲ ਮੀਡੀਆ 'ਤੇ ਖੁਦ ਕਹਿ ਰਹੇ ਹੈ ਕਿ ਰਾਜਾ ਭਈਆ ਜਿਹੜਾ ਹੈ ਮੇਰਾ ਦੋਸਤ ਹੈ, ਉਹਨਾਂ ਦੇ ਘਰ ਦੀ ਫੋਟੋਗ੍ਰਾਫ ਹੈ। ਦੇਖੋ ਮੈਂ ਇੱਕ ਗੱਲ ਕਹੀ ਹੈ ਬਈ ਉਹ ਕਿੱਕੀ ਢਿੱਲੋਂ ਹੋਰਾਂ ਨੂੰ ਵੀ ਮਿਲਿਆ, ਉਹ ਬੀਂਗ ਇੱਕ MLA ਦੇ ਤੌਰ ਦੇ ਉੱਪਰ ਮਿਲਿਆ ਔਰ ਉਹ ਮੈਂ ਤੁਹਾਨੂੰ ਜਿੱਥੋਂ ਤੱਕ ਗੈਸਟ ਦਾ ਸਵਾਲ ਹੈ ਮੈਂ ਤੁਹਾਨੂੰ ਕਿਹਾ ਕਿ ਉਹ BJP ਦਾ ਐਸੋਸੀਏਟ MLA ਸਾਡਾ ਨਹੀਂ ਹੈ ਔਰ ਪੋਲੀਟੀਕਲ ਕਨੈਕਸ਼ਨ ਉਹਨਾਂ ਦੇ ਬਾਦਲ ਸਾਹਿਬ ਦੇ ਨਾਲ ਹੈ, ਬਿਕਰਮ ਮਜੀਠੀਆ ਦੇ ਨਾਲ ਹੈ, ਉਹ ਪੋਲੀਟੀਕਲ ਸਾਡੇ ਕਨੈਕਸ਼ਨ ਨਹੀਂ ਹੈ। ਅਦਰਵਾਈਜ਼ ਕਿਸੇ ਦਾ ਪਰਸਨਲ ਵਾਕਫ ਹੋਣਾ ਹੋਰ ਗੱਲ ਹੈ, ਲੇਕਿਨ ਧੰਦੇ ਦੇ ਵਿੱਚ ਸ਼ਾਮਿਲ ਹੋਣਾ ਅਤੇ ਉਹਨੂੰ ਪਨਾਹ ਦੇਣਾ, ਪਨਾਹ ਕਿਹਨੇ ਦਿੱਤੀ? ਬਿਕਰਮ ਮਜੀਠੀਏ ਨੇ। ਬਿਕਰਮ ਮਜੀਠੀਏ ਨੇ ਉਹਨੂੰ ਆਪਣੇ ਘਰ ਦੇ ਵਿੱਚ ਠਹਿਰਾਇਆ, ਇਹਦਾ ਕਸੂਰਵਾਰ ਬਿਕਰਮ ਮਜੀਠੀਆ ਹੈ।